पंजाब तरक्की के नए नए कीर्तिमान स्थापित कर रहा है। औद्योगिक विकास का मुद्दा हो या पंजाब के स्वास्थ्य क्षेत्र में हुए कायापलट का, रोजगार का मुद्दा हो या पंजाब के लॉ एंड ऑर्डर में हुए व्यापक सुधार का, मुख्यमंत्री भगवंत मान की अगुवाई वाली सरकार लोगों का हर फैसले से दिल जीत रही है। पंजाब में शायद ही कोई ऐसा दिन गुजरता है जब पंजाब सरकार आम जनता के सरोकार से जुड़े फैसले नहीं लेती। इस हफ्ते पंजाब में कौन सी खबर सुर्खियां बनी और उन फैसलों का जनता पर क्या असर हुआ, देखिए आज के हमारे इस खास एपिसोड में। मुख्यमंत्री भगवंत सिंह मान के नेतृत्व वाली पंजाब सरकार ऐसे फैसले ले रही है जो देश में नजीर बन रहे हैं। पंजाब सरकार ने प्राइवेट पावर प्लांट खरीदा है जिसे अब तक के सबसे कम दाम पर खरीदा गया है। 540 मेगावाट का गोविंदवाल थर्मल पावर प्लांट सरकार ने 1080 करोड़ रुपए में खरीदा है। अगर मेगावाट के हिसाब से देखा जाए तो प्रति मेगावाट कीमत 2 करोड़ रुपए आएगी। मुख्यमंत्री भगवंत सिंह मान का कहना है कि आने वाले 4 साल में पावर प्लांट की कीमत कई गुना बढ़ जाएगी। तड़की उठ के गाड़ा कड़न लग जाते, कहते जी आ गोविंदवाल वाला नवजोत सिद्धू चंगा भला वधिया स्कूलों च पढ़िया लिखा, कहना 6,000 करोड़ का कर्जा ये नाल ही आ गया। कितों आ गया भाई, चल गल कर साढ़े नाल। 1,080 करोड़ च खरीदया, 540 मेगावाट का, 2 करोड़ पर मेगावाट का, दुनिया का नॉट देश का, दुनिया का सब तो सस्ता थर्मल प्लांट खरीदया अपने, दुनिया का। और चलता है, जे अज लाउन लगीए 4 सालों नवा लगेगा 8.5 करोड़ 1 मेगावाट का, यानी कि 5,500 करोड़ का पऊगा 4 साल बाद। कितने अज सोचता बत्ती बिजली आने लग गई। तो अच्छा अज उन्होंने दसिया भी है कि जोड़ा साढ़े कोले पहला कोला आता सी उड़ीसा तो या इधरों उधरों लियाते कोला 30-40% गर्मी पैदा करता सी। जोड़ा अपने वाला कोला है पछवाड़ा माइन वाला, अपनी कोले की माइन जी पंजाब की है, वो वाला कोला 90% करता है। यही जोड़ा थर्मल प्लांट है, यदि उम्र 25-40 साल हो जूगी, हूँ 25 से पहला 40 साल हो जूगी। माड़ा सौदा, मैं एक पैसे का हिसाब लैंना अफसर तो, एक पैसा भी बदना असी एक 1100 मेगावाट का एक सौदा किया एक कंपनी ना, केंद्र सरकार की कंपनी है वो भाईवाल है राजस्थान तो, हो सानू बिजली देंगे 1100 मेगावाट। तुसी यकीन कर सकते हो कि किन्ना उन्होंने असं लड़े, जिमें आप दुकान पर जाने दुकानदार नू कहने यार तेरे रोज दे गाहक हाँ तो तू सौदा लेके जाने, ऐ ना कर यार थोड़ा जहा ठीक ठीक ला ला, कदे सरकार ऐ कर दी होंगे, वो कहें 2 रुपये 76 पैसे। इस कहना वो कहें चलो जी 2 रुपये 74 पैसे पर यूनिट। इस कहना ज़्यादा है, ज़्यादा होर घटाओ। मैनू बिजली बोर्ड का फोन आया, कहिंदे जी 2 रुपये 58 पैसे दे। मैं कहा ना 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 होर घटाओ। कहिंदे जी सरकारां नू, वो कहिंदे सरकारां नू की। मैं कहा जी 2 रुपये 54 पैसे। मैं कितों पता कर लिया कि सस्ता सब तो होगा 2 रुपये 54 पैसे एक यूनिट दे। मैं 2 रुपये 54 पैसे, वो कहिंदे 4 पैसों ना की फर्क पैंदा, सरकार नू की फर्क पैंदा। मैं कहा नहीं, तुसी 4 पैसों नू गुणा करके देखो। कहने चलो 2 रुपये 54 पैसे कर लिया सौदा। बाद च मैं दस्या 4 पैसों नाल
ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਇਆ ਬਚ ਗਿਆ ਜੀ। ਸੀਐਮ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜ੍ਯ ਮੇਂ ਅਭੀ 5 ਪਾਵਰ ਪਲਾਂਟ ਹੈ ਜਿਨਮੇਂ ਸੇ ਅਬ 3 ਪਲਾਂਟ ਸਰਕਾਰੀ ਹੋ ਗਏ ਹੈ ਔਰ 2 ਪ੍ਰਾਈਵੇਟ ਹੈ। ਸਰਕਾਰ ਕਾ ਕਹਿਣਾ ਹੈ ਕਿ ਅਗਰ ਮੌਕਾ ਮਿਲੇਗਾ ਤੋ ਸਰਕਾਰ 2 ਪਾਵਰ ਪਲਾਂਟ ਔਰ ਖਰੀਦ ਲੇਗੀ। ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ, ਖੇਤਾਂ ਵਾਲੀ ਫ੍ਰੀ ਹੈ, ਇੰਡਸਟਰੀ ਨੂੰ ਬਿਜਲੀ ਦਾ ਪੈਸਾ ਹੈ, ਉਹ ਹੋਰ ਸਸਤਾ ਹੋ ਜੂਗਾ, ਇੰਡਸਟਰੀ ਹੋਰ ਆਊਗੀ, ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੁਜ਼ਗਾਰ ਮਿਲੂਗਾ, ਕਿੰਨਾ ਕੁਛ ਚੱਲ ਪਊਗਾ ਇਹਦੇ ਨਾਲ। ਪੰਜਾਬ 'ਚ 5 ਥਰਮਲ ਪਲਾਂਟ ਨੇ, ਪਹਿਲਾਂ 2 ਸਰਕਾਰ ਦੇ ਸੀ, 3 ਪ੍ਰਾਈਵੇਟ ਸੀ, ਹੁਣ 3 ਸਰਕਾਰ ਦੇ ਹੋ ਗਏ, 2 ਪ੍ਰਾਈਵੇਟ ਰਹਿ ਗਏ। ਉਹਨਾਂ ਨੂੰ ਵੀ ਕਹਿਤਾ ਕਦੇ ਗੱਲ ਕਰਨੀ ਹੋਈ ਦੱਸਿਓ, ਅਸੀਂ ਹੈਗੇ ਹਾਂ। ਕਿਉਂਕਿ ਕੋਲੇ ਦੀ ਖਾਨ ਆਪਣੀ 2015 ਤੋਂ ਬੰਦ ਪਈ ਸੀ, 2022 ਦੇ ਵਿੱਚ ਸਰਕਾਰ ਆਈ, ਮਾਰਚ ਦੇ ਵਿੱਚ, ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ। ਇੰਨਾ ਜ਼ਿਆਦਾ ਕੋਲਾ ਕੁਆਲਿਟੀ ਦਾ, ਇੰਨਾ ਫਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ, ਕੋਲਾ ਨਹੀਂ ਮੁੱਕਣਾ। ਇਸੇ ਕਰਕੇ ਥਰਮਲ ਪਲਾਂਟ ਖਰੀਦਿਆ, ਪਹਿਲਾਂ ਕੋਲੇ ਦੀ ਖਾਨ ਬੰਦ ਕਰ ਰੱਖੀ ਸੀ। ਆ ਜਿਹੜੇ ਫਿਰਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਿਉਂ ਬੰਦ ਕਰ ਰੱਖੀ ਸੀ? ਇਹਨੂੰ ਬੰਦ ਰੱਖੋ, ਕੋਲਾ ਪ੍ਰਾਈਵੇਟ ਵਾਲਿਆਂ ਤੋਂ ਖਰੀਦਾਂਗੇ, ਵਿੱਚ ਇੰਨੇ ਤੇਰੇ ਇੰਨੇ ਮੇਰੇ। ਪੰਜਾਬ ਸਰਕਾਰ ਨੇ ਉਸ ਸਮੇਂ ਮੇਂ ਪ੍ਰਾਈਵੇਟ ਪਲਾਂਟ ਖਰੀਦ ਕਰ ਇਤਿਹਾਸ ਰਚਾ ਹੈ, ਜਬ ਦੇਸ਼ ਮੇਂ ਸਰਕਾਰੀ ਪਰਿਸੰਪਤੀਓਂ ਕੋ ਬੇਚਾ ਜਾ ਰਹਾ ਹੈ। ਸੀਐਮ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬੀ ਲੀਕ ਸੇ ਹਟ ਕਰ ਕਾਮ ਕਰਤੇ ਹੈ। ਮੈਨੂੰ ਅੱਜ ਸਭ ਤੋਂ ਪਹਿਲੀ ਖੁਸ਼ੀ ਇਹ ਹੋਈ ਜਦੋਂ ਮੇਰੇ ਸਾਹਮਣੇ ਅੰਕੜਾ ਆਇਆ ਕਿ ਜੀ ਇਸ ਵਕਤ ਪੰਡਾਲ ਦੇ ਵਿੱਚ 295,000 ਬੰਦਾ ਬੈਠਾ ਹੈ ਅਤੇ 1,00,000 ਅਸੀਂ ਬਾਹਰ ਦੇਖ ਕੇ ਆਏ ਹਾਂ ਜਿਹੜੇ ਆਈ ਜਾਂਦੇ ਆ, ਹਜੇ ਆਈ ਜਾਂਦੇ ਆ। ਅਸੀਂ ਤਾਂ ਇੱਧਰਲੀ ਸੜਕ ਤੋਂ ਆਏ ਹਾਂ, ਜਿਹੜੇ ਇੱਧਰੋਂ ਆਈ ਜਾਂਦੇ ਆ ਉਹ ਹੋਰ ਹੋਣਗੇ। ਹਜੇ 3,00,000 ਦੇ ਕਰੀਬ ਬੰਦਾ ਇੱਥੇ ਬੈਠਾ, 1,00,000 ਦੇ ਕਰੀਬ ਆ ਰਹੇ ਨੇ। ਉਹਨਾਂ ਉਹ ਕਈ ਹੋ ਸਕਦਾ ਜਦੋਂ ਤੱਕ ਸਾਡੀ ਸਪੀਚ ਹੋ ਜਾਵੇ ਉਦੋਂ ਤੱਕ ਪਹੁੰਚਣ ਵੀ ਨਾ, ਕੋਈ ਗੱਲ ਨਹੀਂ। ਗੱਲ ਭਾਸ਼ਣ ਸੁਣਨ ਦੀ ਨਹੀਂ ਹੈਗੀ, ਗੱਲ ਕਿਹੜੇ ਕੰਮ ਵਾਸਤੇ ਨਿਕਲੇ ਹੋ ਗੱਲ ਉਸ ਦੀ ਹੈ। ਗੱਲ ਪਹੇ ਦੀ ਨਹੀਂ, ਗੱਲ ਸਹੇ ਦੀ ਹੈ। ਗੱਲ ਕਿਹੜੇ ਕੰਮ ਵਾਸਤੇ ਨਿਕਲੇ ਹੋ, ਤੁਹਾਡਾ ਘਰੋਂ ਬਾਹਰ ਕਦਮ ਕੱਢਣਾ ਸਾਡੇ ਲਈ ਮੁਬਾਰਕ ਹੋ ਗਿਆ, ਸਾਡੇ ਸਿਰ ਮੱਥੇ ਹੋ ਗਿਆ। ਆਮ ਤੌਰ 'ਤੇ ਸਰਕਾਰਾਂ ਕੀ ਕਰਦੀਆਂ, ਅੱਜ ਵੀ ਕਰਦੀਆਂ, ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ, ਇਹਦਾ ਘਾਟੇ ਦਾ ਸੌਦਾ ਜੀ, ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਕਿਸੇ ਨੂੰ ਏਅਰਪੋਰਟ ਵੇਚਤੇ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਬੰਦਰਗਾਹਾਂ ਵੇਚਤੀਆਂ, ਕਿਸੇ ਨੂੰ LIC ਵੇਚਤੀ। ਘਾਟੇ 'ਚ ਹੈ ਜੀ, ਘਾਟੇ 'ਚ ਹੈ, ਸਰਕਾਰੀ ਹੈ ਜੀ, ਸਰਕਾਰ ਤੋਂ ਚੱਲਦਾ ਨਹੀਂ। ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਅਤੇ ਹਵਾ ਦੇ ਉਲਟ ਹਮੇਸ਼ਾ ਬਾਜ਼ ਚੱਲਿਆ ਕਰਦੇ ਨੇ। ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ, ਬਾਜ਼ ਉੰਨੀ ਉੱਚੇ ਉੱਡਦੇ ਹੁੰਦੇ ਨੇ। ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ, ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ। ਪੰਜਾਬ ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ, ਕਿਹਾ ਲਓ ਜੀ ਆਪਣਾ ਹੋ ਗਿਆ।
सीएम भगवंत सिंह मान ने कहा कि सही नियत से काम करने का नतीजा है कि सरकार निजी प्लांट खरीद रही है। इसकी ताकत आम लोगों से मिली है जिन्होंने उन्हें कुर्सी पर बैठाया और फैसले लेने की ताकत दी। परिवार बचाओ है, पंजाब बचाओ नहीं, ये अपने परिवार नूं ही पंजाब मानदे सी, आही गलती हो गई इन्हां तों। क्यों बचाइए बई, बड़ी मुश्किल नाल तां थोड़े तों बचाया पहलां, की गल रजिस्ट्रियां करा रखियां लोकां ने, सो इन्हां दी गल ना मन्निया करो। ये तो फिरदे आ धर्म नूं वरतदे फिरदे आ, आह करा लो श्रोमणी कमेटी तों, आह करा लो भगवंत मान दे विरुद्ध, आह करा लो, लोक मानदे नहीं, लोग मानते ही नहीं। असी यह जे है असी तो गड्डी थले घुग्गी मर जे आके, असी तो उत्थे दो मिनट खड़ के अरदास करन वाले बंदे हैं जी, असी बेअदबियां वाले पासियां च जावांगे, असी बेअदबियां की जांच कर रहे हैं। इस करके पंगा है कि भगवंत मान नूं रोको, किवें ना किवें रोको, किवें रोक लोगे, परमात्मा लोगों च परमात्मा बसदा है, मेरे नाल लोग ने, होर मेरे मैनू की चाहिए फिर जो मेरे नाल लोग ही ने, मैनू कोई खजाना होर नहीं चाहिए। सीएम ने बाबा मर्दाना और गुरु नानक का किस्सा सुनाया। उन्होंने कहा कि हम बाबा मर्दाना के रास्ते पर चलने वाले हैं। बाबा मर्दाना जी उदासियां ते फिरदे सी दुनिया च, सच बोलदे, किरत करो दा होका दिंदे। गुरु नानक साहब ने कहा मर्दानिया रवाब छेड़ बाणी उचरनी है। बाबा मर्दाने ने रवाब छेड़ी, बाणी उचरन लग गए, आवाज गूंजी चारे खूंटां तक गुरु साहब दी, ਤਾਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਪਿੰਡ ਦੀ ਜੂਹ 'ਤੇ ਬੈਠੇ ਸੀ, ਕਹਿੰਦੇ ਕੋਈ ਰੱਬ ਦਾ ਬੰਦਾ ਆ ਗਿਆ, ਕੋਈ ਫਕੀਰ ਆ ਗਿਆ, ਕਿਸਮਤਾਂ ਪਲਟ ਦੂਗਾ, ਇਹਦੀ ਰੱਬ ਨਾਲ ਸਿੱਧੀ ਹੈ, ਇਹਦੀ ਸਤਸੰਗ ਕਰ ਲਈਏ। ਲੋਕ ਜਾ ਕੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ, ਉਹ ਕਹਿੰਦੇ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਵਾਲੇ ਰਸਤੇ ਔਖੇ ਹੈ, ਇਹ ਸੱਚ ਦੇ ਰਸਤੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪਾਂਧੀ ਹਾਂ, ਇਹ ਔਖੇ ਰਾਹ ਹੈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਘਰੋ ਘਰੀ ਚਲੇ ਜਾਓ। ਕਹਿੰਦੇ ਨਹੀਂ ਜੀ ਅਸੀਂ ਤਾਂ ਚੱਲਾਂਗੇ। ਜਿਹੜਾ ਮੈਂ ਦੱਸ ਰਿਹਾ ਗੱਲ ਖਜ਼ਾਨੇ ਦੀ, ਉਹ ਸੁਣ ਲਿਓ। ਕਹਿੰਦੇ ਆ ਜਾਓ, ਤੁਰੇ ਗਏ ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ, ਚਾਰੇ ਪਾਸੇ ਚਾਂਦੀ ਓ ਚਾਂਦੀ ਪਈ। ਜਿਹਨਾਂ ਬੰਦਿਆਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਥੋੜ੍ਹਾ ਚਿਰ ਤੁਰਨ ਵਾਲੀ ਕੰਮ ਬਣ ਗਿਆ, ਚਾਂਦੀ ਲੈ ਕੇ ਘਰੇ ਚੱਲੀਏ ਆਪਾਂ। ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ, ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਨਾਲ ਤੁਰਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਆ, ਰਸਤੇ ਮੁਸ਼ਕਲ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ ਅੱਗੇ ਸੋਨੇ ਦੇ ਢੇਰ ਆ ਗਏ। ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਕਹਾਣੀ ਮੈਨੂੰ ਛੋਟੇ ਹੁੰਦੇ ਨੂੰ, ਸੋਨੇ ਦੇ ਢੇਰ ਆ ਗਏ, ਜਿਹਨਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ। ਕਹਿੰਦੇ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਪਹਿਲੀ ਮੁੜ ਗਏ, ਆਪਾਂ ਸੋਨੇ ਵਾਲੇ ਹੋ ਗਏ, ਬੰਦੇ ਹੀ ਦਾਸ ਰਹਿ ਗਏ। ਗੁਰੂ ਸਾਹਿਬ ਕਹਿੰਦੇ ਹਾਂ ਵੀ ਤੁਸੀਂ, ਉਹ ਕਹਿੰਦੇ ਗੁਰੂ ਜੀ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਰਸਤੇ ਮੁਸ਼ਕਲ ਆ ਸਕਦੇ ਨੇ, ਰਸਤੇ ਔਖੇ ਆ ਸਕਦੇ ਨੇ। ਕਹਿੰਦੇ ਆ ਲੈਣ ਦਿਓ। ਤੁਰੇ ਗਏ ਤੁਰੇ ਗਏ ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ ਅੱਗੇ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਉਹ ਕਹਿੰਦੇ ਆਪਾਂ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ, ਜਿਹੜੇ ਸੋਨਾ ਚਾਂਦੀ ਵਾਲੇ, ਆਪਾਂ ਹੀਰੇ ਮੋਤੀਆਂ ਵਾਲੇ ਹੋ ਗਏ, ਉਹ ਵੀ ਮੁੜ ਗਏ, ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਿਆ ਤੂੰ ਨਹੀਂ ਜਾਣਾ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰਗਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਕਿਹੋ ਜਿਹੀਆਂ ਗੱਲਾਂ ਕਰਦਾ, ਨਾ ਤੇਰੇ ਕੋਲ ਸੋਨਾ ਹੈ, ਨਾ ਤੇਰੇ ਕੋਲ ਚਾਂਦੀ ਹੈ, ਨਾ ਤੇਰੇ ਕੋਲ ਹੀਰੇ ਹੈ, ਨਾ ਤੇਰੇ ਕੋਲ ਮੋਤੀ ਹੈ,
ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਬਾਬਾ ਮਰਦਾਨਾ ਕਹਿੰਦਾ, ਗੁਰੂ ਜੀ ਕਿਵੇਂ ਸਮਝਾਵਾਂ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਵੱਧ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ? ਸੀਐਮ ਨੇ ਕਿਹਾ ਕਿ ਰਾਜ ਕਾ ਵਿਕਾਸ ਹੋ ਰਿਹਾ ਹੈ, ਲੇਕਿਨ ਕੁਛ ਲੋਕੋ ਕੋ ਇਹ ਅੱਛਾ ਨਹੀਂ ਲੱਗ ਰਿਹਾ, ਵੋ ਸਵਾਲ ਉਠਾ ਰਹੇ ਹੈ। ਪਿੰਡ ਦੇ ਪੰਚਾਇਤ ਮੈਂਬਰ ਤੋਂ ਲੈ ਕੇ ਸਰਪੰਚ, ਜ਼ਿਲ੍ਹਾ ਪਰਿਸ਼ਦ, ਬਲਾਕ ਸਮਤੀ, MLA, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਪਬਲਿਕ, ਲੋਕ ਬਣਾਉਂਦੇ ਆ। ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੋ ਸਕਦਾ ਜੀ? ਫਿਰ ਪੈਸੇ ਕਾਹਦੇ ਵਾਸਤੇ ਕਮਾਉਣੇ ਆ? ਫਿਰ ਕਰੋੜਾਂ ਦੀ ਗਿਣਤੀ ਕਰਨ ਦੀ ਲੋੜ ਨਹੀਂ, ਤੁਹਾਨੂੰ ਨੋਟ ਗਿਣਨ ਦੀ ਲੋਕ ਨਹੀਂ, ਫਿਰ ਲੋਕ ਗਿਣੀ ਜਾਓ। ਜੇ ਤੁਸੀਂ ਨੋਟ ਨਹੀਂ ਗਿਣੋਗੇ ਫਿਰ ਵੋਟ ਗਿਣਨੇ ਪੈਣੇ ਆ, ਜੇ ਨੋਟ ਗਿਣੋਗੇ ਫਿਰ ਵੋਟ ਦੀ ਉਮੀਦ ਨਾ ਰੱਖਿਓ। ਮਿੱਤਰੋ, ਇਹਨਾਂ ਨੇ ਕਰਕੇ ਦੇਖ ਲਿਆ, ਨੋਟ ਗਿਣ ਕੇ ਦੇਖ ਲਏ, ਵੋਟ ਨਹੀਂ ਪਈ ਉਹਨਾਂ ਨੂੰ। ਸੋ ਫਰਕ ਹੈ, ਫਰਕ ਸੱਚਾਈ ਦਾ, ਫਰਕ ਇਮਾਨਦਾਰੀ ਦਾ। ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਹੋ, ਫਰਕ ਆ ਹੈ ਬਸ। ਉਹਨਾਂ ਦੇ ਨਾਲ ਕੋਈ ਨਹੀਂ ਹੈਗਾ। ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ 'ਤੇ ਚੜ੍ਹਿਆ ਸੀ ਸੁਖਬੀਰ ਬਾਦਲ? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ, ਤਾਂ ਮੁੜ ਕੇ ਉੱਤਰਦਾ ਨਹੀਂ, ਉੱਥੇ ਰੋਟੀ ਖਵਾਉਂਦੇ ਨੇ, ਉੱਥੇ ਰਾਤ ਨੂੰ ਲਾਉਂਦੇ ਵੀ ਆ ਗਏ ਨਾ ਧਰਤੀ ਦੇ ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਹਨਾਂ ਨੇ ਲਿਆਂਦੇ ਆ ਧਰਤੀ 'ਤੇ, ਨਹੀਂ ਤਾਂ ਰਾਜ ਕਰਾਂਗੇ 25 ਸਾਲ ਦੇ ਨਾਅਰੇ ਦਿੰਦੇ ਹੁੰਦੇ ਸੀ। ਆਹੀ ਹਾਲ ਕਾਂਗਰਸ ਦਾ ਸੀ। ਮੁੱਖ ਮੰਤਰੀ ਨੇ ਕਿਹਾ ਕਿ ਜਨਤਾ ਨੇ ਉਹਨੇ ਕੁਰਸੀ ਪਰ ਬੈਠਾਇਆ ਹੈ, ਤਾਂ ਉਹ ਵਹੀ ਫੈਸਲੇ ਲੇਂਗੇ ਜੋ ਜਨਤਾ ਕੇ ਹਿੱਤ ਮੇ ਹੋਂਗੇ। ਇਸ ਤਰ੍ਹਾਂ ਦੀ ਫੋਟੋ ਲਾ ਲਈ ਮੈਂ 2014 'ਚ, ਜਦੋਂ ਪਹਿਲੀ ਵਾਰ ਮੈਂ ਖੜਾ ਹੋਇਆ MP 'ਚ, ਤਾਂ ਸੁਖਦੇਵ ਸਿੰਘ ਢੀਂਡਸਾ ਅਤੇ ਵਿਜਿੰਦਰ ਸਿੰਗਲਾ ਮਜ਼ਾਕ ਕਰਦੇ ਸੀਗੇ, ਕਹਿੰਦੇ ਭਗਵੰਤ ਮਾਨ ਦੀ ਫੋਟੋ ਦੇਖੀ ਹੈ ਪੋਸਟਰ 'ਤੇ ਹੱਥ ਬੰਨੀ ਵਾਲੀ, ਕਹਿੰਦੇ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ, ਸਾਨੂੰ ਦੇਖ ਕੇ ਫੋਟੋ ਬੜਾ ਹਾਸਾ ਆਇਆ। ਫਿਰ ਮੈਂ ਕੀ ਕਿਹਾ ਸੀ, ਮੈਂ ਕਿਹਾ 32 ਦੰਦ ਨੇ ਮੇਰੇ ਭਰਾਓ, ਹੱਸ ਲਓ ਜਿੰਨਾ ਹੱਸਣਾ ਹੁਣ ਮੇਰੀ ਫੋਟੋ ਦੇਖ ਕੇ। ਰਿਜ਼ਲਟ ਵਾਲੇ ਦਿਨ ਸਾਰਾ ਟੱਬਰ ਰੋਵੋਂਗੇ ਤੁਸੀਂ, ਅਤੇ ਅੱਜ ਤੱਕ ਬਾਈ ਜੀ ਬੱਠਲ ਭਰਤੇ ਹੰਝੂਆਂ ਦੇ, ਅੱਜ ਤੱਕ ਹੰਝੂ ਨਹੀਂ ਠੜੇ, ਖਾਨਦਾਨੀ ਖਤਮ ਹੋ ਗਈ। ਪਹਿਲੀ ਵਾਰੀ ਬਾਪੂ, ਦੂਜੀ ਵਾਰੀ ਮੁੰਡਾ, ਚਲੋ ਜੀ ਸਾਰਾ ਟੱਬਰ, ਸਤਿ ਸ਼੍ਰੀ ਅਕਾਲ। ਇੱਧਰੋਂ ਬਾਦਲਾਂ ਦਾ ਸਾਰਾ ਟੱਬਰ, ਸਤਿ ਸ਼੍ਰੀ ਅਕਾਲ। ਕੈਰੋਂ ਤੋਂ ਵੀ, ਮਜੀਠੇ ਤੋਂ ਵੀ, ਇੱਧਰੋਂ ਦੂਜੇ ਪਾਸੇ ਲੰਬੀ ਜਲਾਲਾਬਾਦ ਤੋਂ ਵੀ ਸਾਰੇ, ਸਤਿ ਸ਼੍ਰੀ ਅਕਾਲ ਜੀ। ਕੈਪਟਨ ਦਾ ਸਾਰਾ ਟੱਬਰ, ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਕਿਹੜਾ ਰਹਿ ਗਿਆ? ਜਿਹਨਾਂ ਜਿਹਨਾਂ ਦੇ ਟੱਬਰ ਸੀ ਸਾਰੇ, ਸਤਿ ਸ਼੍ਰੀ ਅਕਾਲ ਜੀ। ਲੋਕਾਂ ਨੂੰ ਧੰਨਵਾਦ ਜੀ, ਬਹੁਤ ਮਿਹਰਬਾਨੀ, ਘਰੇ ਬੈਠੋ। ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ ਇਹ। ਜਦੋਂ ਇਕੱਠੇ ਹੋ ਜਾਂਦੇ ਆ ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ, ਅਤੇ ਫਿਰ ਇੱਕ ਥਾਂ ਹੀ ਹੋ ਜਾਂਦੇ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ। ਸੋ ਇਸ ਕਰਕੇ ਇਹ ਫਰਕ ਹੈ, ਅਸੀਂ ਤਾਂ ਆਮ ਬੰਦੇ ਹਾਂ ਤੁਹਾਡੇ ਘਰਾਂ ਦਾ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ ਜਿਹਨਾਂ ਦੀਆਂ ਕੁਰਸੀਆਂ ਖੋਈਆਂ ਨੇ? ਬਾਜਵਾ, ਸਿੱਧੂ, ਇੱਕ ਸੁਖਵੀਰ, ਇੱਕ ਮਜੀਠੀਆ, 4-5 ਗਾਲਾਂ ਦਿੰਦੇ ਆ। ਕੀ ਗੱਲ ਜੀ, ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ,
ਇਹਨਾਂ ਨੂੰ ਐਂ ਸੀ ਆਹ ਕੁਰਸੀਆਂ 'ਤੇ ਅਸੀਂ ਬਹਿੰਦੇ ਹੁੰਦੇ ਹਾਂ, ਆਹ ਕੁਰਸੀਆਂ 'ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਟੋਬਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ ਸਾਈਕਲ ਦੀ ਅੱਧੀ ਕੈਂਚੀ ਪੂਰੀ ਕੈਂਚੀ ਅਤੇ ਫਿਰ ਕਾਠੀ ਸਿੱਖ ਕੇ ਦਸਵੀਆਂ ਬਾਰਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਅਤੇ ਮੰਤਰੀਆਂ ਦੀਆਂ ਕੁਰਸੀਆਂ 'ਤੇ ਬਹਿ ਗਏ। ਆਹ ਦੁੱਖਾ ਬਸ ਇਹਨਾਂ, ਹੋਰ ਕੋਈ। ਸੀਐਮ ਭਗਵੰਤ ਸਿੰਘ ਮਾਨ ਨੇ ਫਿਰ ਦੁਹਰਾਇਆ ਕਿ ਰਾਜ ਸਹੀ ਹਾਥੋਂ ਮੇਂ ਹੈ, ਜਨਤਾ ਕਾ ਏਕ ਏਕ ਪੈਸਾ ਸੋਚ ਸਮਝ ਕਰ ਖਰਚ ਕੀਆ ਜਾ ਰਿਹਾ ਹੈ। ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ 'ਚ ਹੈ ਹੁਣ, ਨਾਲੇ ਭਰਿਆ ਹੋਇਆ, ਕਦੇ ਖਾਲੀ ਨਹੀਂ ਕਿਹਾ, ਅਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ। ਖਜ਼ਾਨਾ ਭਰਿਆ ਵੀ ਨਹੀਂ ਰੱਖਣਾ ਚਾਹੀਦਾ, ਲੋਕਾਂ ਕਨੀ ਕੱਢੀ ਜਾਓ ਖਜ਼ਾਨਾ ਬਾਅਦ 'ਚ, ਪਰ ਜੇ ਉਹ 'ਚੋਂ ਕੱਢੋਗੇ ਤਾਂ ਉਹ 'ਚ ਹੋਰ ਪਾਉਣ ਜੋਗੀ ਜਗ੍ਹਾ ਹੋਊਗੀ। ਤੂੜੀ ਵਾਲਾ ਕੋਠਾ ਹੁੰਦਾ ਆਪਣਾ, ਜੇ ਉਹ 'ਚੋਂ ਤੂੜੀ ਕੱਢੋਗੇ ਤਾਂ ਨਵੀਂ ਤੂੜੀ ਪਾਉਂਗੇ, ਜੇ ਤੂੜੀ ਵਾਲਾ ਕੋਠਾ ਹੀ ਨਾਂ ਰੱਖ ਰੱਖਿਆ ਤੂੜੀ ਭਾਵੇਂ 5 ਸਾਲ ਦੀ ਪਈ ਰਹੇ। ਖਜ਼ਾਨਾ ਤੁਹਾਡੇ ਕਨੀ, ਖਜ਼ਾਨੇ 'ਚ ਪੈਸੇ, ਇਮਾਨਦਾਰੀ ਦੀ ਸਰਕਾਰ। ਮੈਂ ਆਪਣੀ ਕਲਾਕਾਰੀ ਛੱਡ ਕੇ ਆਇਆ, ਪੈਸੇ ਕਮਾਉਣ ਆਇਆ ਬਾਈ ਇੱਥੇ, ਪੈਸੇ ਉਹ ਵੀ ਲੋਕਾਂ ਦੇ ਪੈਸੇ। ਮੈਨੂੰ ਤਾਂ ਪਰਮਾਤਮਾ ਨੇ 17.5 ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ, ਮੈਂ ਤਾਂ ਆਪਣੀ ਹੱਕ ਦੀ ਕਮਾਈ ਕਮਾਉਣ ਲੱਗ ਗਿਆ ਸੀ। ਕੀ ਮੈਂ ਹੱਕ ਦੀ ਕਮਾਈ ਛੱਡ ਕੇ ਹਰਾਮ ਦੀ ਖਾਣ ਆਊਂਗਾ? ਮੈਂ ਜਿੰਨੇ ਮਰਜ਼ੀ ਪੈਸੇ ਲੈ ਲੈਂਦਾ, MP ਵੀ ਬਣਿਆ, ਮੇਰੀ ਪ੍ਰੋਪਰਟੀ ਘਟੀ ਹੈ ਜੀ, 2014 ਤੋਂ ਲੈ ਕੇ 2024 ਤੱਕ ਘਟੀ ਹੈ, ਕਿਉਂਕਿ ਤਨਖਾਹ MP ਦੀ ਤਨਖਾਹ 50,000 ਰੁਪਈਆ ਜੀ, ਮੁੱਖ ਮੰਤਰੀ ਤਨਖਾਹ 1.5 ਲੱਖ ਰੁਪਈਆ ਜੀ। ਅੱਜ ਵੀ ਕੋਈ ਮੈਂ ਪ੍ਰੋਗਰਾਮ ਕਰਾਉਣਾ ਹੋਵੇ, ਕੋਈ ਘਰੇ ਫੰਕਸ਼ਨ ਕਰਾਉਣਾ ਹੋਵੇ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿੰਦਾ ਯਾਰ ਤੁਸੀਂ ਕਰਾਓ ਯਾਰ, ਪਲੀਜ਼ ਐਂ ਨਾ ਕਰੋ, ਵੀ ਮੈਂ ਸਰਕਾਰ ਦਾ ਪੈਸਾ ਨਹੀਂ ਲਾਉਣਾ, ਲੋਕਾਂ ਦਾ ਪੈਸਾ ਨਹੀਂ ਮੈਂ ਲਾਉਣਾ। ਸੋ ਆਹ ਸਰਕਾਰ ਹੈ, ਕੋਈ ਉਂਗਲ ਉਠਾ ਸਕਦਾ? ਫਿਰ ਫਿਰ ਕੀ ਰਹਿ ਗਿਆ? ਜਿਹਾ ਜਿਹਾ ਪੈਸਾ ਖਾ ਲਿਆ, ਜਿਹਾ ਜਿਹੀ ਸਲਫਾਜ਼ ਖਾ ਲਈ, ਜੇ ਲੋਕਾਂ ਦਾ ਪੈਸਾ ਹੀ ਖਾ ਲਿਆ, ਕੀ ਰਹਿ ਗਿਆ? ਜਿਉਣਾ ਕੀ ਰਹਿ ਗਿਆ? ਫਿਰ ਕਾਹਦੇ ਜੱਗ 'ਤੇ ਆਇਆ? ਭਗਤ ਸਿੰਘ ਨਾਲ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠਿਆ, ਥੋੜ੍ਹੀ ਬਹੁਤ ਉਹਦੀ ਇੱਜ਼ਤ ਰੱਖ ਲਈਏ, ਉਹਦੇ ਸੁਪਨਿਆਂ 'ਤੇ ਥੋੜ੍ਹਾ ਬਹੁਤ ਤੁਰ ਪਈਏ। 23 ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਸੀ, ਕੋਈ ਆਮ ਘਰ ਦਾ ਮੁੰਡਾ ਨਹੀਂ ਸੀ ਉਹ, ਕਹਿੰਦੇ ਕਹਾਉਂਦੇ ਕਰਦਾ ਸੀ, ਕਰਤਾਰ ਸਿੰਘ ਸਰਾਭਾ, 350 ਏਕੜ ਜ਼ਮੀਨ ਦਾ ਮਾਲਕ ਸੀ ਸਰਾਭੇ ਪਿੰਡ 'ਚ, ਜਮ੍ਹਾਂ ਲੁਧਿਆਣੇ ਦੀਆਂ ਜੜ੍ਹਾਂ 'ਚ ਹੈ। ਅੱਜ ਜੀਰੋਂ ਲਾਉਂਦੇ ਪੈੱਨ ਮੁੱਕ ਜੂਗਾ ਕਿ ਉਹਦੀ ਕੀਮਤ ਪਾਉਣੀ ਹੋਵੇ। ਪਾਇਲਟ ਦਾ ਕੋਰਸ ਕਰਨ ਗਿਆ ਸੀ ਕੈਲੀਫੋਰਨੀਆ ਬਰਕਲੇ ਯੂਨੀਵਰਸਿਟੀ 'ਚ, ਅੱਜ ਵੀ ਐਡਮਿਸ਼ਨ ਨਹੀਂ ਮਿਲਦੀ ਬਰਕਲੇ ਯੂਨੀਵਰਸਿਟੀ 'ਚ, ਪਾਇਲਟ ਬਣ ਗਿਆ ਸੀ, ਪਰ 19 ਸਾਲ ਦੀ ਉਮਰ 'ਚ ਫਾਂਸੀ। ਅਸੀਂ ਇਸ ਕੰਮ ਵਾਸਤੇ ਆਏ ਹਾਂ ਯਾਰ ਕਿ ਭਗਤ ਸਿੰਘ ਅਤੇ ਸਰਾਭਿਆਂ ਦੀਆਂ ਕੁਰਸੀਆਂ 'ਤੇ, ਉਹਨਾਂ ਦੀਆਂ ਕੁਰਸੀਆਂ ਨੇ, ਉਹਨਾਂ ਨੇ ਲੈ ਕੇ ਦਿੱਤੀਆਂ ਨੇ, ਉਹਨਾਂ ਦੀਆਂ ਕੁਰਸੀਆਂ 'ਤੇ ਬਹਿ ਕੇ ਅਸੀਂ ਜਨਤਾ ਨਾਲ ਦਗਾ ਕਰੀਏ। ਮੁੱਖ ਮੰਤਰੀ ਨੇ ਕੇਂਦਰ ਸਰਕਾਰ ਸੇ ਪੰਜਾਬ ਕਾ ਫੰਡ ਰਿਲੀਜ਼ ਕਰਨੇ ਕੀ ਮੰਗ ਕੀ ਔਰ ਕਹਾ ਕਿ ਅਗਰ ਕੇਂਦਰ ਸੇ ਪੈਸਾ ਮਿਲ ਜਾਏਗਾ ਤੋ ਰਾਜ ਕੀ ਸੜਕੋਂ ਕੋ ਚਮਕਾ ਦਿਆ ਜਾਏਗਾ। ਕੇਂਦਰ ਸਰਕਾਰ ਸਾਡੇ ਪੈਸੇ ਰੋਕਦੀ ਹੈ, 5.5 ਕਰੋੜ ਰੁਪਈਆ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਆਂ ਦਾ ਅਤੇ ਮੰਡੀਆਂ ਨੂੰ ਜਾਣ ਵਾਲੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਦਾ ਪੈਸਾ ਰੋਕੀ ਬੈਠੇ ਨੇ। 5.5 ਕਰੋੜ ਰੁਪਈਆ ਅੱਜ ਰਿਲੀਜ਼ ਕਰ ਦੇਣ, ਕੱਲ੍ਹ ਨੂੰ ਐਂ ਲਿਸ਼ਕ ਦੀਆਂ ਸੜਕਾਂ ਬਣਾ ਦੂੰਗਾ ਮੈਂ, ਇੱਕ ਸੜਕ ਇਹੋ ਜਿਹੀ ਨਹੀਂ ਰਹੂਗੀ ਜਿਹ 'ਚ ਕੋਈ ਟੋਆ ਹੋਵੇ, ਅਸਲੀ ਲੁੱਕ ਅਸਲੀ ਬਜਰੀ ਪਊਗੀ। ਪਰ ਦਿੰਦੇ ਨਹੀਂ ਪੈਸੇ ਉੱਥੋਂ, ਕਹਿੰਦੇ ਭਗਵੰਤ ਮਾਨ ਹੈ, ਪੈਸੇ ਨਹੀਂ ਦਿੰਦੇ ਸਾਨੂੰ। NHM ਦਾ ਪੈਸਾ ਰੋਕਿਆ ਹੋਇਆ, ਨੈਸ਼ਨਲ ਹੈਲਥ ਮਿਸ਼ਨ ਦਾ, ਹਸਪਤਾਲਾਂ ਦਾ, ਕੀ ਗੱਲ ਸਾਡੀ ਸਾਡਾ ਪੈਸਾ ਨਹੀਂ? ਪੈਸਾ ਤਾਂ ਅਸੀਂ ਦਿੰਦੇ ਹਾਂ, ਉੱਥੇ ਸੈਂਟਰ ਕਿਹੜਾ ਆਪਦੀਆਂ ਮਸ਼ੀਨਾਂ ਲਾ ਕੇ ਬੈਠਾ ਪੈਸੇ ਵਾਲੀਆਂ, ਪੈਸਾ ਤਾਂ ਸਾਡਾ ਹੀ ਹੈ, ਦੇ ਦਿਓ। ਨਹੀਂ ਦਿੰਦੇ, ਇੱਕੋ ਹੀ ਤਰੀਕਾ ਇਹਦਾ ਇਸ ਪੈਸੇ ਨੂੰ ਲੈਣ ਦਾ। ਮੈਨੂੰ ਇੱਕ ਅਫਸਰ ਨੇ ਕੰਨ 'ਚ ਦੱਸਤਾ, ਮੈਂ ਨੀਤੀ ਆਯੋਗ ਦੀ ਇੱਕ ਮੀਟਿੰਗ 'ਚ ਗਿਆ ਸੀ, ਮੈਨੂੰ ਕਹਿੰਦਾ ਜੀ ਤੁਸੀਂ ਇੱਥੇ ਨਾ ਮੰਗੋ,
ਵੀ ਲੋਕਾਂ ਕੋਲੇ ਜਾਓ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੋਵਿੰਦਵਾਲ ਥਰਮਲ ਪਲਾਂਟ ਕਾ ਨਾਮ ਗੁਰੂ ਅਮਰਦਾਸ ਕੇ ਨਾਮ ਪਰ ਰੱਖਾ ਹੈ। ਉਨ੍ਹੋਂਨੇ ਨਾਮ ਰੱਖਣੇ ਕੇ ਪੀਛੇ ਕੀ ਵਜਹ ਵੀ ਬਤਾਈ। ਸ਼੍ਰੀ ਗੁਰੂ ਅਮਰਦਾਸ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ 'ਚ ਬਿਤਾਈ, ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ, ਸ਼੍ਰੀ ਗੁਰੂ ਅਮਰਦਾਸ ਜੀ ਉਹਨਾਂ ਦੇ ਨਾਂ 'ਤੇ ਪਲਾਂਟ ਦਾ ਨਾਮ ਰੱਖਿਆ। ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਤੁਸੀਂ ਦੇਖਿਓ ਇਹੀ ਪੰਜਾਬ, ਰੰਗਲਾ ਪੰਜਾਬ, ਇਹੀ ਪੰਜਾਬ ਹੱਸਦਾ ਖੇਡਦਾ ਪੰਜਾਬ ਬਣੂਗਾ। ਤੁਹਾਡੇ ਤੁਸੀਂ ਤੁਹਾਡਾ ਆ ਰੰਗ ਬਿਰੰਗੀਆਂ ਪੱਗਾਂ, ਆ ਤੁਹਾਡੇ ਰੰਗ ਬਿਰੰਗੇ ਚਿਹਰੇ, ਰੰਗ ਬਿਰੰਗੇ ਤੁਸੀਂ ਲੋਕ ਜਿਹੜੇ ਹੋ, ਇਹ ਨਾਲ ਚਾਹੀਦੇ ਹੋ। ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਸੇ ਪਾਵਰ ਪਲਾਂਟ ਖਰੀਦਾ ਹੈ, ਉਸਕਾ ਅਸਰ ਆਨੇ ਵਾਲੇ ਬਰਸੋਂ ਮੇਂ ਦੇਖਨੇ ਕੋ ਮਿਲੇਗਾ, ਜਬ ਰਾਜ੍ਯ ਕੇ ਲੋਗੋਂ ਕੋ ਸਸਤੀ ਬਿਜਲੀ ਮਿਲੇਗੀ ਔਰ ਉਸਸੇ ਬਚਨੇ ਵਾਲੇ ਪੈਸੇ ਸੇ ਪ੍ਰਦੇਸ਼ ਕੇ ਲੋਗੋਂ ਕਾ ਭਲਾ ਹੋਗਾ। ਅਮਿਤ ਪਾਂਡੇ ਕੇ ਸਾਥ ਬਿਊਰੋ ਰਿਪੋਰਟ, ਨਿਊਜ਼ 24।